बिस्मिल्लाहिर्रहमानिर्रहीम, अस्सलाम वालेकुम प्यारे दोस्तों, मेरा नाम है आतिफ शहजाद, आप देख रहे हो जाली बस चैनल। दोस्तों जी 6 जुलाई 2024 हफ्ते का दिन, रेगुलर बेसिस की लास्ट वीडियो होंगी हफ्ते वाले दिन की। दोस्तों जी हक बाऊ डेयरी फार्म, लोकेशन सालम इंटरचेंज, तहसील बलवाल, जिला सरगोधा। अज हक बाऊ के उत्ते माशाल्लाह जी रिकॉर्ड बने पे ने क्रॉस के, ऐ थप्पे इंपोर्टेंट का मुकाबला। माशाल्लाह जी ए जानवर बहुत खूबसूरत ने, म्यारी ने, क्वालिटी वाले ने। बाकी एक ऐसा जानवर भी एंड विखा रहे हैं कि दिल खुश हो जाएगा, अख हो गए कि वाकई कोई रे लगे ने। सिर्फ और सिर्फ जानी भाई, पहले तो माशाल्लाह मैं सारिया भाइयों का शुक्र गुजार भी हाँ, और सारिया भाइयों की जी मुहब्बत है मेरे नाल, मैं सारिया सलाम पेश करना ओवरसीज पाकिस्तानियों ने भी और पाकिस्तान के भी जो हक बाऊ डेयरी फार्म की वीडियो का इंतजार करते हैं। जानी भाई ये देखो ना, पंजाबी कहावत है कि दोनों सड़ों का कारोबार चलता है। अगर साढ़े ना भाई प्यार करते असं उन्होंने ना करते हैं, क्यों नहीं जी, क्यों नहीं? अल्लाह ताला ने तेरे चैनल उत्ते देखो हर भाई का कारोबार बड़ा चलाया, दुआ करते हैं बस सारे भाई ने इसी तरह निगत ना कारोबार करें। आमीन। ते जनवार अज 4-5 सेल हो गए वीडियो लाने तो पहले, तो माशाल्लाह 2 दिन पहले वीडियो लगी है, बहुत अलग दिन बड़ा अच्छा रिस्पॉन्स आया, बड़ा एक नजाब हिला लाया, अल्लाह नसीब करे उस टाइम सेल हो गई अनगावा। अज जनवार ला रहे हैं 5, लेकिन उम्मीद है इंशाल्लाह ताला कि जिन्हों भाइयों की रिक्वेस्ट है बसंत जनवर चाहिए जी, बहुत वीडियो में लास्ट वाला आया बराबर तो वह हो कि उस तो 10% गांव वध हो तो भाइयों का कमेंट में माशाल्लाह जिंदाबाद जी, बराबर आके कमेंट में माशाल्लाह माशाल्लाह लिख। वीडियो बड़ी खास होने वाली, अंत तक देखो, चलते रहो सब्सक्राइब कर लो, चलते पर नंबर की। बिस्मिल्लाहिर्रहमानिर्रहीम, दोस्तों जी हक बाऊ डेयरी फार्म से पहली वैड स्क्रीन के उत्ते सामने आ रही है माशाल्लाह जी हक बाऊ की वीडियो। तुम रेगुलर बेसिस से देखते हो, इंतजार रहता ब्राह्मण हक बाऊ का, क्योंकि हफ्ते 2 वीडियो तो टॉप क्लास का माल माशाल्लाह का। कमेंट करना नहीं भूलना, चेक आउट करो कि अज हफ्ते वाले दिन की वीडियो माशाल्लाह आई साहब की तुहाडे वास्ते कैसे खूबसूरत ब्यूटियां लैके आई। पहली वैर ही आई है, सुई थले वछी है पर दिल खुश कर देगी, इंज दियां वछियां लोग माशाल्लाह जी आखदे ने काश साडे कोल बैड़ा सुवन ते चंगीआं वछियां देण। ते अज माशाल्लाह तुहाडे ओ कम पूरे ने, हाई साहब कोलों डिटेलां ते लैणियां ने पूरियां, पहले चेक आउट करो एक बार माशाल्लाह। हाई साहब जी, पुट्ठा बॉडी स्ट्रक्चर, ब्लड लाइन, बस यानी ब्रीड पे फोकस होता है अपना। ए जेड़ा नाक के थल्ले हैं, हीरा पूरा है, बोल बोल कदम दी सुई आज नहीं, नहीं माशाल्लाह वैसे सुई कल रात दी, कल रात दी, कल रात दी सुई दित्ता इतनी बच्ची सर नहीं माशाल्लाह। बोला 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 इस टाइम यानी भाई है बेड को 18 लीटर 18 पहला नग एक नहीं दो लंबाई वेखनी है, फेस शहजादी गल भी मुकनी है24 घंटे की बंदा दुध 5 लीटर है, कस्टमर बड़े सयाने हर भाई समझदा है, ए गल है 24 घंटे पहले गां बच्चा देवे 24 घंटे में दूध गां 5 किलो किवें कर सकदी, नहीं करदी इन्नी गल कोई शक नहीं। इस टाइम बच्ची कोल 17 तो 18 किलो बुल दी चवाई है, ठीक है। जानी भाई फ्रीजियन दे विच चुरस्तानी दा हल्का जिहा टच है, ठीक है। गां दी लंबाई पुट्ठा पूरी ब्रीड है माशाल्लाह,
ਔਰ ਬਰੀਕੀਆਂ ਵਾਲੀ ਇਹ ਨਹੀਂ ਗਾਂ ਦੀ ਚਮਕ ਇਹ ਵੇਖੇ ਨਾ ਚਮਕ ਚੁਲਿਸਤਾਨੀ ਕ੍ਰਾਸ ਤੇ ਥਣ ਖਿਲੇ ਮੋਠਾ ਲੈ ਥਣ ਮਾਸ਼ਾਅੱਲਾ ਮੋਠਾ ਲੈ ਹੱਥ ਦੀ ਚੁਆਈ ਕੋਈ ਟੈਨਸ਼ਨ ਨਹੀਂ ਕਿੰਨੇ ਦੀ ਹੋਣੀ ਜਾਨੀ ਬਾਈ ਮੁਖਤਾਰ ਗੱਲ ਆ ਜੀ ਪੁੱਛੀਏ 6.5-6.75 ਲੱਖ ਦੀ ਜਿਸ ਭਰਾ ਨੂੰ ਚੰਗੀ ਲੱਗੀ ਨਾ ਨੋਰ ਯੈਸ 5,85,000 ਦੀ ਬੱਚੀ ਫਾਈਨਲ ਦੇ ਦੇਣੀ ਦੋਦੋ ਜੀ ਫਾਈਨਲ ਦੇ ਦੇਣੀ ਆਈ ਸਾਹਿਬ ਨਾਲ ਗੱਲ ਇਹ ਵੀ ਕਰਨ ਪਹਿਲਾ ਜਾਨਵਰ 5,85,000 ਪਿੱਛੇ ਬੱਚੀ ਟਾਪ ਕਲਾਸ ਦਾ ਮਾਲ ਭਾਈ ਬਲਬਰ ਕਹਿੰਦੇ ਕਰਾਂ ਨਾ ਹਾਂ ਫਿਰ ਮਰਜ਼ੀ ਆ ਤੇ ਦੋਦੋ ਜੀ ਪਹਿਲਾ ਲੱਗ ਇਨਸ਼ਾਅੱਲਾ ਤਾਲਾ ਤੁਹਾਨੂੰ ਪੂਰੀ ਵੀਡੀਓ ਪਸੰਦ ਆਏਗੀ ਦਾਣਾ ਨੰਬਰ 1 ਸੀ ਪਿੱਛੇ ਬੱਚੀ 5,85,000 ਚਲਤਾ ਦਾਣਾ ਨੰਬਰ 2 ਕੀ ਦਾਣਾ ਨੰਬਰ ਆ ਗਿਆ ਜੀ 2 ਤੁਹਾਡੇ ਸਾਹਮਣੇ ਬਹੁਤ ਪਿਆਰੀ ਚੀਜ਼ ਮਾਸ਼ਾਅੱਲਾ ਕ੍ਰਾਸ ਟਚਿੰਗ ਜਾਨਵਰ ਪਾਣੀ ਪੀ ਰਿਹਾ ਮੈਂ ਤੁਹਾਨੂੰ ਗੁੱਲੇ ਛੁੱਲੇ ਪੂਰੇ ਵਿਖਾ ਦਿਆਂ ਟਰਾ ਕੇ ਘੁਮਾ ਕੇ ਫਿਰਾ ਕੇ ਵਿਖਾਉਣਾ ਸਾਡਾ ਹੱਕ ਬਣਦਾ ਕਿਉਂਕਿ ਕੁਆਲਿਟੀ ਤੁਹਾਡੇ ਤੱਕ ਕੋਸ਼ਿਸ਼ ਕਰੀਦੀ ਹੈ ਕਿ ਪੂਰੀ ਵਿਖਾ ਸਕੀਏ ਅਗਰ ਇੱਥੇ ਉੱਤੇ ਲਾ ਬਾਈ ਉੱਤੇ ਲਾ ਜਾਨਵਰ ਦੀ ਬਰੀਡ ਬਲੱਡ ਲਾਈਨ ਵਿਖਾਵਾਂ ਅਤੇ ਮਾਸ਼ਾਅੱਲਾ ਤੁਹਾਨੂੰ ਵਿਖਾਵਾਂਗੇ ਗੁੱਲੇ ਸਭ ਤੋਂ ਪਹਿਲੇ ਕਿ ਰਬੜਦਾਰ ਜਿਸਮ ਪਿਆ ਪੁੱਠਾ ਚੈੱਕ ਕਰਨਾ ਹੈ ਖਿਲਾਰੀ ਇੱਥੇ ਇੱਕ ਵਾਰੀ ਆਏ ਹਾਏ ਹਾਏ ਜਾਨਵਰ ਦੀ ਕੁਆਲਿਟੀ ਚੈੱਕ ਕਰਨੀ ਹੈ ਉਹ ਮਾਸ਼ਾਅੱਲਾ ਆਈ ਸਾਹਿਬ ਸਟ੍ਰੇਟ ਹੱਡੀ ਪੁੱਠਾ ਦਾਣਾ ਨੰਬਰ 2 ਜੀ ਆਏ ਹਾਏ ਉਹ ਰਬੜ ਬਿਲਕੁਲ ਰਬੜਾ ਅੱਛਾ ਹਲੇ ਆਈ ਸਾਹਿਬ ਕੱਚੀ ਹੈ ਬੈਡ ਜਾਨੀ ਬਾਈ ਅਜੇ ਬੱਚੀ ਲੈਂਦੀ ਹੈ ਦਿਹਾੜੇ 9-10 ਤਕਰੀਬਨ 10 ਦਿਹਾੜੇ ਗਾਵਾਂ ਥੋੜੀਆਂ 4-5 ਦਾਣੇ ਆ ਸ਼ੌਕ ਕਰ ਆਖੇ ਲਾ ਦਈਏ ਖਿਲਾਰੀ ਇੱਥੇ ਮੈਨੇ ਫਿਰ ਲਬਾਸ ਵਿਖਾਉਣ ਦੇ ਕਰੀ ਮਾਸ਼ਾਅੱਲਾ ਇਹਦੇ ਵੇਖੋ ਜੀ ਸੋਹਣਾ ਥਣ ਖਿਲਾ ਸੋਹਣੀ ਬਲੱਡ ਲਾਈਨ ਸੋਹਣੀ ਬਰੀਡ ਦੰਦ ਮੂੰਹ ਦੀ ਕੀ ਹੈ ਛਿੱਕੀ ਮੂੰਹ 6 ਦੰਦ ਸੈਕੰਡ ਟਾਈਮਰ ਉਮੀਦ ਹੈ ਸੂਏ ਬਕੌਲ ਮਾਲਕਾਂ ਦੇ ਵੈਲ ਦੁੱਧ ਕਰਦੇ ਰਹੀਗੇ 27-28 ਲੀਟਰ 27-28 ਲੀਟਰ ਪਹਿਲੇ ਸੂਏ ਦਾ ਰਿਕਾਰਡ ਮਾਸ਼ਾਅੱਲਾ ਜੀ ਹੁਣ ਵੀ ਭਾਈਆਂ ਨਜ਼ਰ ਆ ਰਹੀ ਹੈ ਗਾਂ ਦੀ ਕੀ ਬਰੀਡ ਹੈ ਜਾਂ ਗਾਂ ਦੀ ਕੁਆਲਿਟੀ ਕੀ ਹੈ ਦੋਰੋ ਜੀ ਪੁੱਠਾ ਕੀ ਹੈ ਮਾਸ਼ਾਅੱਲਾ ਭਾਈ ਸਾਹਿਬ ਬਿਲਕੁਲ ਟਿਸ਼ੂ ਪੇਪਰ ਆ ਰਿਹਾ ਕਿੰਨੇ ਕੀ ਹੋ ਜਾਣੀ ਹੈ ਰੇਟ ਹੈ ਬ੍ਰਹਮਨ ਪੈਕੇਜ ਦਿਸਾਂ ਫਾਈਨਲ ਲਾਓ ਫਾਈਨਲ ਪਹਿਲੀ ਵੈਰ ਦਾ ਰੇਟ ਜਿਵੇਂ ਲੈ ਸੋਹਣਾ ਜਿਹਾ ਰੇਟ ਕਰਿਓ ਸਮਝ ਆਵੇ ਸੋਹਣੀ ਗੱਲ ਇੱਕੋ ਜਿਹੀ ਜਾਨੀ ਬਾਈ ਬੱਚੀ ਹੈ 6,75,000 ਦੀ ਅੱਛਾ ਜਿਸ ਬਰਾਨ ਵਿੱਚ ਚੰਗੀ ਲੱਗੀ ਨਾ ਪੂਰੇ 6,00,000 ਦੀ ਬੱਚੀ ਦੇ ਛੇੜੇ ਫਾਈਨਲ ਗੱਲ ਫਾਈਨਲ ਆਈ ਸਾਬੂ ਰਵੇ ਪੂਰੇ 6 ਦੀ ਹਾਂ ਨਾ ਪਹਿਲੀ ਲੱਗਾ ਮੇਰੇ ਖਿਆਲ 5.85 ਜੀ ਮੇਰਾ ਦਿਲ ਇਕੱਠੀਆਂ ਕਰੀ ਚਲੋ 5.85 5.85 ਹੋ ਗਿਆ ਜੀ ਆਈ ਸਾਹਿਬ ਨੇ ਗੱਲ ਦਿਲ ਦੀ ਕਰ ਦਿੱਤੀ ਹੈ ਕੱਢ ਬਾਰ ਬਾਈ 5.85 ਤੇ 5.85 ਦੋਵੇਂ ਵੈਣਾ ਕੋਈ ਬਰਾ 5.85-5.85 ਵਾਲੇ ਲੈਣਾ ਚਾਵੇ ਨੰਬਰ 1 ਤੇ ਨੰਬਰ 2 ਮੌਕੇ ਤੇ ਆ ਕੇ ਚੈੱਕ ਕਰ ਸਕਦਾ ਜੋੜਾ ਕਰ ਜੀ ਇਹ ਲਓ ਜੀ ਇਹ ਕੋਈ ਲਵੇ 5.85 ਦੀ ਇਹ ਸੂਈ ਵੈਰ ਥੱਲੇ ਬੱਚੀ ਕੋਈ ਲਵੇ 5.85 ਦੀ ਦੋਵਾਂ ਚੋਂ ਜਿਹੜੀ ਮਰਜ਼ੀ ਲੈ ਲਵੋ 5,00,000 ਜੇ ਟੁਰਦੀਆਂ ਨੇ ਟੋਰੋ ਮੇਰਾ ਬਰਾ ਕੇ ਡਰਦਾ ਕਦੋਂ ਤੋਂ ਪਿਆ ਵਾਹ ਬਈ ਵਾਹ ਜੋੜਾ ਇਕੱਠਾ ਟੋਰ ਲਓ ਜੀ 5.85-5.85 ਜੋੜਾ ਇਕੱਠਾ ਕਰ ਰਿਹਾ ਤੁਹਾਡੇ ਵਾਸਤੇ ਕੁਆਲਿਟੀ ਤੇ ਫੋਕਸ ਬਰੀਡ ਤੇ ਫੋਕਸ ਤੇ ਬਲੱਡ ਲਾਈਨ ਤੇ ਫੋਕਸ ਇਹਨੂੰ ਕਹਿੰਦਾ ਜੀ ਹਾਜੀ ਅਰਸ਼ਦ ਇਕਬਾਲ ਸਾਹਿਬ ਜਾਨੀ ਬਾਈ ਕਿ ਬੜਾ ਦਿਲ ਖੁਸ਼ ਕੀਤਾ ਨੇ ਭਰਾਵਾਂ ਦਾ ਹਏ ਪਹਿਲੇ ਟੋਕ ਲਵਾ ਪਹਿਲੇ ਜੋੜੇ ਹੀ ਦਿਲ ਖੁਸ਼ ਕਰ ਦਿੱਤਾ ਪਹਿਲੇ ਜੋੜੇ ਦਿਲ ਖੁਸ਼ ਕੀਤਾ ਤੇ ਰੇਟ ਤੇ ਫੋਕਸ ਹੋਣਾ ਹੈ ਹਲਾ ਕੱਲੀ ਕੱਲੀ ਗਾਂ ਦੀ ਬਰੀਡ ਤੇ ਫੋਕਸ ਹੈ ਨਾ ਕੱਲੀ ਕੱਲੀ 5.85-5.85 ਜਿਵੇਂ ਗਾਂ ਦੀ ਬਰੀਡ ਤੇ ਫੋਕਸ ਹੈ ਇੰਨਾ ਭਰਾਵਾਂ ਦਾ ਕਿ ਰੇਟ ਤੇ ਵੀ ਹਲਾ ਜੋੜਾ ਕਿਨੇ ਦਾ 5.85-5.85 ਨਹੀਂ ਜਾਨੀ ਬਾਈ ਹੋਰ ਮੁਹੱਬਤ ਨਹੀਂ ਆ ਜੀ ਦੋ ਤੁਸੀਂ ਕੋਈ ਲੈਣਾ ਚਾਵੇ 5.85-5.85 ਜਿਹੜੀ ਮਰਜ਼ੀ ਸਿਲੈਕਟ ਕਰ ਲਵੇ ਦਾਣਾ ਨੰਬਰ 1 ਦਾਣਾ ਨੰਬਰ 2 ਜਿਸ ਭਾਈ ਨੇ ਜੋੜਾ ਲਿਆ ਨਾ ਇਕੱਠਾ ਉਹਦੇ ਬਸ ਉਹ 50 ਗੱਡੀ ਦੇ ਫ੍ਰੀ ਦੋਸਤੋ ਜੀ 5.85-5.85 ਜੋੜਾ ਪੂਰੇ ਪੰਜਾਬ ਭਰ ਦੀ ਡਿਲੀਵਰੀ ਫ੍ਰੀ ਜੇ ਚਲਤਾ ਦੋਸਤੋ ਜੀ ਜੋੜਾ ਨਾਲ ਹੋਰ ਹੋਰ ਸ਼ਰਤ ਜੋੜੇ ਨਾਲ ਕੱਲੀ ਨਾਲ ਨਹੀਂ ਇਸ ਤੋਂ ਅੱਗੇ ਤ੍ਰੈ ਨਾ ਗੋਰ ਵਿਖਾਣੇ ਨੂੰ ਚਲਤਾ ਅਗਲੇ ਖੂਬਸੂਰਤ ਬਰੀਡ ਕੇ ਦੋਸਤੋ ਜੀ ਚੈੱਕ ਆਊਟ ਕਰੋ ਮਾਸ਼ਾਅੱਲਾ ਅੱਜ ਕ੍ਰਾਸ ਬਰੀਡ ਦੇ ਬੜੇ ਸ਼ਹਿਨਸ਼ਾਹ ਜਾਨਵਰ ਬੜੇ ਖੂਬਸੂਰਤ ਗੁੱਲੇ ਮੁੱਠ ਭਰ ਥਾਣ ਸਟ੍ਰੇਟ ਹੱਡੀ ਬੋਡੀ ਮਾਸ਼ਾਅੱਲਾ ਪਿੱਛੇ ਗੁੱਲਾ ਤੇ ਥੱਬੇ ਚੈੱਕ ਕਰਦੇ ਨੇ ਵਾਹ ਜੀ ਵਾਹ ਮਾਸ਼ਾਅੱਲਾ ਇਹ ਤਾਂ ਖਿਲਾਰੀ ਸਾਹਮਣੇ ਇੱਕ ਵਾਰੀ ਵਿਖਾਣ ਦੇ ਬਰਾਵਾਂ ਨੇ ਖਿਲੇ ਕਿਨੂੰ ਆਖੀ ਦੇ ਨੇ ਵੰਡਾਂ ਕਿਨੂੰ ਆਖੀ ਦੀਆਂ ਨੇ ਇੱਕ ਥਣ ਇੱਕ ਸਾਈਡ ਤੇ ਹੈ ਇੱਕ ਥਣ ਇੱਕ ਸਾਈਡ ਤੇ ਵੇਖੋ ਕਾਰਨਰ ਦੇ ਉੱਤੇ ਲੱਗੇ ਨੇ ਇਹਨੂੰ ਆਖੀ ਦਾ ਜੇ ਮਾਸ਼ਾਅੱਲਾ ਵੰਡ ਵਾਲੇ ਜਾਨਵਰ ਤੇ ਫੇਸ ਬਹੁਤ ਪਿਆਰਾ ਆਈ ਸਾਹਿਬ ਕ੍ਰਾਸ ਹੈ
ਬੜਾ ਪਿਆਰਾ ਕਰਾਸ ਹੈ, ਲੇਕਿਨ ਕਰਾਸ ਜਿਹੜਾ ਜੈਨੀਅਨ ਹੈ ਨਾ ਜਿਹੜੀ ਚਮਕ ਹੈ ਜਿਹੜਾ ਖੂਨ ਬਾਡੀ ਹੈ ਜਾਂ ਵਿਟਾਮਿਨ ਜਿੰਨਾ ਕੁ ਪੂਰਾ ਹੈ, ਕਿਉਂ ਨੀ ਜੀ, ਕਿਉਂ ਨੀ, ਪੂਰੀ ਪੂਰੀ ਚੀਜ਼ ਅੱਲਾਹ ਪਾਕ ਉਹਦੀ ਜ਼ਿੰਦਗੀ ਕਰੇ ਤੇ ਇਨਸ਼ਾ ਅੱਲਾਹ ਦੀ ਬਰੀਡ ਤੇ ਫੋਕਸ ਹੈ ਤੋਂ 30 ਪਲੱਸ ਕਰਨਾ, 30 ਪਲੱਸ ਕਰਨਾ ਇਨਸ਼ਾ ਅੱਲਾਹ। ਮਾਸ਼ਾਅੱਲਾ ਜੀ, ਦੋਸਤੋ ਇਹਦੇ ਵੇਖੋ, ਅੱਲਾਹ ਦੇ ਕੋਲ ਅੱਲਾਹ ਪਾਕ ਨੇ ਖੈਰ ਕੀਤੀ ਤੇ ਇਨਸ਼ਾਅੱਲਾ ਜਿਹੜੀ ਬਰੀਡ ਖਲੋਤੀ ਹੈ ਨਾ। ਅਜੇ ਜਾਨੀ ਬਾਈ ਵੈਟ ਦੀ ਜਿਹੜੀ ਡੇਟ ਹੈ ਡਿਲੀਵਰ ਹੋਣ ਚ ਤਕਰੀਬਨ 4 ਦਿਨ ਰਹਿੰਦੇ, ਤਕਰੀਬਨ 4 ਦਿਨ ਜੇ ਰਹਿੰਦੇ, ਮਾਸ਼ਾਅੱਲਾ ਠੀਕ ਹੈ। ਤੇ ਅੱਲਾਹ ਪਾਕ ਜ਼ਿੰਦਗੀ ਕਰੇ, ਜਿਹੜਾ ਆਰਡਰ ਬਣ ਚੁੱਕਿਆ ਨਾ, ਗਾਂ ਤੇ ਕਹਿੰਦੀ ਹੈ ਕਿ ਮੇਰੀ ਚੁਆਈ ਸ਼ੁਰੂ ਕਰ ਦਿਓ, ਲੇਕਿਨ ਲੇਕਿਨ ਅਜੇ ਨਹੀਂ, ਲੇਕਿਨ ਉਹ ਕੀ ਆ ਪੰਜਾਬੀ ਗਾਵਾ ਤੇ ਭੋੜ ਲਾ ਕੇ ਬੱਚਾ ਦੇ ਸੀ ਪੂਰੀ ਬਣ ਕੇ, ਪੂਰੀ ਬਣ ਫੇਰ ਕੇ ਲਿਆ ਬਾਈ। ਦੋਸਤੋ ਜੀ ਇੱਕ ਵਾਰੀ ਸ਼ੌਕ ਕਰ ਲਓ, ਮੈਂ ਤਾਂ ਅੱਗੇ ਖਿਲੇ ਵਿਖਾਏ ਨੇ, ਖਿਲਾਰ ਕੇ ਵੰਡਾ ਵਿਖਾਈਆਂ, ਅੱਗੋ ਵੀ ਗੁੱਲੇ ਵੇਖੋ ਕਿ ਮੁੱਠ ਵਾਲਾ ਥਾਨ ਅਡਰ ਚ ਵੇਨਾ ਸਟ੍ਰੇਟ ਹੱਡੀ ਪੁੱਠਾ, ਨਾ ਤੁੰਨੀ ਨਾ ਜਾਲਰ, ਕਰਾਸ ਹਲਕਾ ਫੁਲਕਾ ਚੋਲਿਸਤਾਨੀ ਦਾ ਤੇ ਫਰੀਜ਼ਨ ਦਾ ਪਿਓਰਟੀ ਵਾਲੀ ਚੀਜ਼ ਹੈ। ਔਰ ਇੰਜ ਦਾ ਕਰਾਸ ਇੱਕ ਜਿਹੜਾ ਲੈ ਜਾ ਸੀ ਆਖਸੀ ਯਾਰ ਕੋਈ ਸ਼ੈ ਲਈਏ, ਖੋਲ ਦੇਖ ਵਾਰੀ, ਬਹੁਤ ਸਾਊ ਸੀ ਜਾਨਵਰ, ਗਾਂ ਦਾ ਫੇਸ ਬੂਥ ਤੋਂ ਸਾਈਡ ਪ੍ਰੋਫਾਈਲ ਤੱਕ ਭਰਾਵਾਂ ਗਾਂ ਦਾ ਸ਼ੌਕ ਪੂਰਾ ਕਰ ਗਿਆ, ਵਾਹ ਭਾਈ ਸਮੇਂ ਪੂਰੀ ਆ ਦਾ ਸ਼ੌਕ ਪੂਰਾ ਹੋਇਆ ਨਾ ਤੇ ਫਿਰ ਭਰਾਵਾਂ ਗਾਂ ਦੇਣੀ। ਮਾਸ਼ਾਅੱਲਾ ਜੀ, ਗੁੱਲੇ ਵੀ ਬਹੁਤ ਖੂਬਸੂਰਤ ਨੇ, ਬਲੱਡ ਲਾਈਨ ਪੂਰੀ ਹੈ, ਇਹਨਾਂ ਦੀ ਪਹਿਲਾਂ ਬੱਚੀ ਹੈ ਨਾ, ਇਹ ਤੇ ਕੋਈ ਸ਼ਾਖ ਨਹੀਂ ਲੱਗਦੀ ਵੀ ਹਾਂਜੀ ਹੈ, ਤੇ ਆ ਜਿਹੜਾ ਸਬਬ ਹੈ ਮਾਸ਼ਾਅੱਲਾ। ਭਾਈ ਸਾਹਿਬ ਗੱਲ ਪਿਆਰ ਦੀ ਗੱਲਾਂ ਪਤਾ ਤੁਹਾਨੂੰ, ਰੇਟ ਤੇ ਆ ਕੇ ਮੁੱਕ ਪੈਣੀਆਂ ਜਾਨੀ ਭਾਈ, ਵੈਟ ਸਾਡੀ ਕੇ 7.5 ਲੱਖ ਕਰਾਸ ਹੈ, ਜਿਸ ਦੌਰਾਨ ਚੰਗੇ ਤੇ ਕੋਈ ਟੈਨਸ਼ਨ ਨਹੀਂ, ਇਹ ਵਜਾ ਕਰਾਸ ਤੇ ਭਰਾ ਦਿਵਾਨਾ ਨਾ, ਕਿੰਨੇ ਦੀ ਆਈ ਸਮ 6,75,000 ਦੀ, 6,75,000 ਦੀ ਫਾਈਨਲ, ਦੁੱਧ ਦੀ ਨਖਰਾ ਬੋਡੀ ਸਟਰਕਚਰ ਬਲੱਡ ਸਾਰਾ ਕੁਝ ਵੇਖ ਕੇ ਕਰਾਸ ਜਾਨਵਰ 6,75,000 ਦੀ, 6,00,000 6,75,000 ਦੀ, ਕਿਸੇ ਦੋਸਤ ਭਰਾ ਨੂੰ ਆ ਜਾਵੇ ਪਸੰਦ, ਮੌਕੇ ਤੇ ਆ ਕੇ ਵਿਸ਼ਾਖ ਚੈੱਕ ਕਰੋ, ਥਣ ਪਾਸ ਕਰੋ, ਓਕੇ ਕਰੋ, ਤੇ ਇੰਜ ਦੀਆਂ ਨਸੀਬਾਂ ਨਾਲ ਮਿਲਦੀਆਂ ਨੇ, ਚੱਲਦੇ ਅਗਲੀ ਬਰੀਡ 'ਚ। ਦੋਸਤੋ ਜੀ ਬੜੀ ਖੂਬਸੂਰਤ ਇੱਕ ਹੋਰ ਕਰਾਸ ਆ ਗਿਆ ਚੋਲਿਸਤਾਨੀ ਦਾ, ਮਾਸ਼ਾਅੱਲਾ ਬੜੀ ਪਿਆਰੀ ਚੀਜ਼, ਯੰਗ ਬਲੱਡ ਯੰਗ ਬਰੀਡ, ਵੱਛੀ ਦੀ ਨਸਲ ਚਮਕ ਪ੍ਰਿੰਟ ਫੇਸ ਤੁਹਾਨੂੰ ਨਜ਼ਰ ਆ ਰਿਹਾ, ਐਨੇ ਟੋਈ ਮੁਖਤਾਰ ਬਾਈ ਇੱਕ ਵਾਰੀ, ਇਹ ਜੇ ਮਾਸ਼ਾਅੱਲਾ ਜੀ ਨਸਲਾਂ ਬਰੀਡਾਂ ਜਿਹੜੇ ਬਰਾਸ ਦੇ ਨਾ, ਕਿ ਚੰਗੀ ਸੁਤਰੀ ਕਰਾਸ ਲੈਣੀ ਹੈ, ਗਰਮੀ ਧੁੱਪੇ ਬੱਜੀ ਰਵੇ, ਟੈਨਸ਼ਨ ਨਾ ਹੋਵੇ, ਇੰਪੋਰਟਡ ਨਾਲ ਖਿਲਾਰੀਏ, ਇੰਪੋਰਟਡ ਲੱਗੇ ਕਰਾਸ ਨਾਲ ਖਿਲਾਰੀਏ, ਕਰਾਸ ਲੱਗੇ, ਇਹ ਉਹ ਚੀਜ਼ ਹੈ ਮਾਸ਼ਾਅੱਲਾ ਤੁਹਾਡੇ ਵਾਸਤੇ ਜਿਹੜੀ ਕਰਾਸ ਦੇ ਨਾਲ ਕਰਾਸ ਹੈ, ਇੰਪੋਰਟਡ ਦੇ ਨਾਲ ਇੰਪੋਰਟਡ ਹੈ, ਅਤੇ ਵਜ੍ਹਾ ਹਾਈਟ ਵੇਟ, ਇਹ ਵੇਖੋ ਭਾਈ ਸਾਹਿਬ ਨਾਲ ਖਲੋਤੇ, ਜਾਨੀ ਬਾਈ ਅਜੇ ਗਾਂ ਦੀ ਡੇਟ ਰਹਿੰਦੀ ਹੈ 8 ਤੋਂ 10 ਦਿਨ, ਬੱਚੀ ਕੋਈ ਸ਼ਾਇਦ ਨਾ, ਨਾ ਜੀ, ਇਹ ਵੇਖੋ ਜੀ ਜਗ੍ਹਾ, ਇਹ ਰਬੜ ਹੁੰਦੇ ਨੇ, ਇਹ ਲੈਗ ਸਕੋਰ ਹੁੰਦੇ ਨੇ ਗਾਵਾਂ ਦੇ, ਜਿਹੜੀ ਗਾਂ ਫਸਟ ਟਾਈਮਰ ਹੋ ਕੇ ਨਾ, ਇੱਕ ਮਿੰਟ ਇੱਥੇ ਬੱਚੇ ਜਿਹੜੀ ਗਾਂ ਫਸਟ ਟਾਈਮਰ ਹੋ ਕੇ ਇਹ ਆਰਡਰ ਦੀ ਚੁੜਾਈ ਰੱਖੇ ਨਾ, ਮਾਸ਼ਾਅੱਲਾ, ਐਰਾ ਸ਼ੁਰੂ ਕਰੇ, ਉਹ ਬਰੀਡ ਹੁੰਦੀ ਹੈ ਬਣ ਕੇ ਤਾਂ ਦਸਤੀ ਹੈ, ਇਹ ਗੱਲ ਹੈ, ਜਿਹੜੀਆਂ ਨਸਲਾਂ ਹੁੰਦੀਆਂ ਨੇ, ਨਸਲਾਂ ਨਜ਼ਰ ਆ ਜਾਂਦੀਆਂ ਨੇ, ਫਰਕ ਪਛਾਣ ਜਿਹੜੀ ਹੁੰਦੀ ਹੈ ਨਜ਼ਰ ਆ ਜਾਂਦੀ, ਫੇਸ ਮੁਕੰਮਲ ਇੰਪੋਰਟਡ ਵਾਲਾ ਹੈ, ਬਰੀਡ ਕਰਾਸ ਦੀ ਹੈ, ਕਰਾਸ ਬਰੀਡ ਹੈ, ਚੁਰਸਤਾਨੀ ਦਾ ਕਰਾਸ, ਚੀਨੀ ਮੱਖੀ ਕਹਿ ਲਵੋ, ਚੁਰਸਤਾਨੀ ਕਹਿ ਲਵੋ, ਮਾਸ਼ਾਅੱਲਾ, ਬਿਹਤਰੀਨ ਜੀ ਚੀਜ਼, ਆ ਦੇਖਣ ਜਾਨੀ ਭਾਈ ਖਿਲਾਰੀਆਂ ਕਾਵਾਂ ਦਾ ਪਤਾ ਚੱਲ ਜਾਂਦਾ ਹੈ ਕਿ ਮਾਸ਼ਾਅੱਲਾ, ਹੈ ਫੇਸ ਤੋਂ ਪਤਾ ਚੱਲ ਜਾਂਦਾ, ਨਖਰਾ ਦੱਸ ਦਿੰਦਾ ਬਾਕੀ ਚੀਜ਼ ਹੈ। ਦੋਨੋਂ ਦੀ ਅੱਛੀ ਚੀਜ਼ ਦੇ ਉੱਤੇ ਫੋਕਸ ਕਰਿਆ ਕਰੋ, ਇੰਝ ਦੀਆਂ ਚੀਜ਼ਾਂ ਨਾਲ ਚੱਲਦੀਆਂ ਨੇ, ਜਿਹੜੇ ਲੌਂਗ ਟਰਮ ਚਲਾਉਣਾ ਚਾਹੁੰਦੇ ਨਾ ਜਾਨਵਰ, ਉਹਨਾਂ ਨੂੰ ਇੰਝ ਦੀਆਂ ਚੀਜ਼ਾਂ ਚਲਾਉਣੀਆਂ ਚਾਹੀਦੀਆਂ, ਕਿਉਂਕਿ ਯੰਗ ਵੀ ਇਹ ਨਾਲ ਚੱਲੇਗੀ, ਫਿਰ
ਇੱਕ ਸੂਆ ਚੌਕ ਜਿਵੇਂ ਭਾਈ ਸਾਹਿਬ ਨੇ ਆਖਿਆ, ਚਾਰ ਮਹੀਨੇ ਤੋਂ ਬਾਅਦ ਜਵਾਬ ਦੇਣ ਵਾਲੀ ਗੱਲ ਨਹੀਂ ਹੈ, ਚਾਰ ਸੂਏ ਚੌਕੋ ਇਹ ਨਸਲਾਂ ਨਾਲ ਚਲਾਓ, ਇਹ ਫਿਰ ਵੀ ਤੁਹਾਨੂੰ ਆਖੇਗੀ ਮਾਲਕ ਜਵਾਨ ਹੈ ਤੇ ਮੈਂ ਜਵਾਨ ਹਾਂ, ਜਿਹੜਾ ਮਰਦੀ ਸਿਮਨ ਲਗਵਾਇਆ ਹੋਵੇ ਨਾ ਪਾਕਿਸਤਾਨ ਦੇ ਵਿੱਚ, ਸਿਮਨ ਹੋਵੇ ਗਾਂ ਲੱਗੋ, ਚੰਗਾ ਸਿਮਨ ਹੈ ਵਧੀਆ ਉਹ ਬਣਦੀਆਂ ਬ੍ਰੇਡਾਂ ਮਾਸ਼ਾ, ਕਿੰਨੇ ਦੀ ਆ ਜੀ ਜਾਨੀ ਭਾਈ? ਬੱਚੀ ਤੇ ਮੇਰੀ ਗਈ ਪੂਰੇ 8 ਲੱਖ ਦੀ। ਯੈਸ ਜਿਸ ਬਰਾਨ ਵਿੱਚ ਚੰਗੀ ਲੱਗੀ ਸਵਾ 7 ਲੱਖ ਦੀ ਦੇ ਉਹ ਲਿਆ ਬਾਈ, 7,50,000 ਦੀ ਦੋ ਤੋਂ ਜੀ ਅੱਜ ਅਜੇ ਤੱਕ ਬੈਲ ਸ਼ਾਤ ਰੱਖ ਰਹੇ ਸਰ, ਅਜੇ ਤੱਕ ਵੈਰ ਜਿਹੜੀ ਹੈ ਮਾਸ਼ਾਅੱਲਾ ਜੀ ਕੱਚੀ ਹੈ, ਹਫਤਾ ਆਰਾਮ ਨਾਲ ਰੁਕ ਜਾ, ਹਫਤਾ ਆਰਾਮ ਨਾਲ ਲੈਂਦੀ, ਕੋਈ ਬੜਾ ਇੰਟਰਸਟਡ ਹੋਵੇ ਯੰਗ ਬੱਚੀ ਪਹਿਲਣ ਵੈਰ 7,50,000 ਦੀ ਸਿਰਫ ਨਸਲ ਦੀ ਲੰਬਾਈ ਨਜ਼ਰ ਬਾਡੀ ਸਕੋਰ। ਅੱਛਾ ਫੇਸ ਤੋਂ ਲੱਗ ਕੇ ਪੂਰਾ ਕਰਵਾ ਗਾ, ਫੇਸ ਤੋਂ ਲੱਗ ਕੇ ਗੁੱਲਿਆਂ ਤੱਕ ਤੇ ਐ ਪੁੱਠੇ ਤੱਕ ਕੋਈ ਬੜਾ ਇੰਟਰਸਟਡ ਹੋਵੇ, ਆਈ 7,50,000 ਦੀ ਮਾਸ਼ਾਅੱਲਾ ਜੀ ਨਾਇਆਬ ਜਿਹਾ ਤੋਹਫਾ ਹਾਜੀ ਸਾਹਿਬ ਕੋਲ ਖਲੋਤਾ ਜੇ, ਮੁਕਤਸਾਰ ਹੀਰੇ ਵਿਖਾਣੇ ਨਾ ਹਾਜੀ ਸਾਹਿਬ ਦੇ ਪਿੰਡ 5 ਨਗ ਰਹਿ ਗਏ, ਪਰ ਬਰਾਵਾਂ ਲਈ 5 ਇੰਜ ਹੋਣਗੇ, 10 ਦਾ ਮੁਕਾਬਲਾ ਨਾ ਕਰਨ ਤਾਂ ਫਿਰ ਤੁਸੀਂ ਦੱਸਣਾ ਕਿ ਐਂ ਦੀਆਂ ਯੰਗ ਦੋ ਦੋ ਨਾ ਲਵੋ ਬੇਸ਼ੱਕ, ਐਂਡ ਦੀ ਇੱਕ ਰੱਖ ਲਓ ਤੇ ਮਾਸ਼ਾਅੱਲਾ ਹੋ ਗਏ, ਕੋਈ ਚੀਜ਼ਾਂ ਲਈਆਂ ਨੇ ਚਲਤੇ ਅਗਲੇ ਖੂਬਸੂਰਤ ਹੀ ਰਹੇ। ਲਓ ਜੀ ਦੋਸਤੋ, ਪਿਛਲੀ ਵੀਡੀਓ ਤੁਸੀਂ ਹਾਜੀ ਸਾਹਿਬ ਦੀ ਵੇਖੀ ਸੀ ਮਾਸ਼ਾਅੱਲਾ ਜੀ ਬੁੱਧ ਵਾਲੇ ਦਿਨ ਦੀ, ਤੇ ਲਾਸਟ ਦੇ ਉੱਤੇ ਖੀਰਾ ਲਾਇਆ ਸੀ, ਅੱਜ ਹਾਜੀ ਸਾਹਿਬ ਨੇ ਮਾਸ਼ਾਅੱਲਾ ਜੀ ਉਹਦਾ ਵੀ ਰਿਕਾਰਡ ਤੋੜ ਛੜਿਆ, ਅੱਜ ਹਫਤੇ ਵਾਲੇ ਦਿਨ ਲਾਸਟ ਵੀਡੀਓ ਤੇ ਉਸ ਤੋਂ ਵੀ ਵੱਡਾ ਹੀਰਾ ਲੱਗ ਗਿਆ ਨਾਇਆਬ ਤੋਹਫੇ। ਫਿਰ ਮਜ਼ੇ ਦੀ ਗੱਲ, ਇੰਪੋਰਟੈਂਟ ਲਿਆ ਕੇ ਗੱਲ ਨਹੀਂ ਕਰਨੀ ਹਾਜੀ ਸਾਹਿਬ ਨੇ, ਹਾਜੀ ਸਾਹਿਬ ਕ੍ਰਾਸ ਦੇ ਵਿੱਚੋਂ ਇਹ ਦਾ ਨਗ ਡੂਡ ਕੇ ਲਿਆਉਣਾ ਕਿ ਜਿਹੜੇ ਆਸ ਪਾਸ ਦੇ ਪਿੰਡਾਂ ਚ ਕਿਧਰੇ ਨਾ ਹੋਵੇ, ਲੋਕ ਆਖਣ ਕਿ ਵਾਕਈ ਯਾਰ ਸ਼ਹਿ ਲਿਆਂਦੀ ਹੈ, ਪਹਿਲੇ ਲੰਬਾਈ ਵੇਖਣੀ ਹੈ, ਕੱਲੀ ਸ਼ਾਹ ਜ਼ੋਰ ਵਾਲੀ ਗਾਂ, ਮਾਸ਼ਾਅੱਲਾ ਲੈਗ ਚੰਗੀ ਅੱਛੀ ਚੀਜ਼, ਟਾਈਮ ਹਲੇ ਕੱਢਦੀ ਜ਼ਰੂਰ ਹੈ ਪਰ ਪੁੱਠਾ ਵਿਖਾਣਾ ਤੇ ਮੰਜੀ ਡਾਏਗੀ ਉੱਤੇ ਡੱਕੀ ਆ ਰਹੀ ਫਣੀ। ਉਦੋਂ ਜੀ ਇੱਕ ਮਿਸਾਲ ਹੁੰਦੀ ਹੈ ਕਿ ਜਾਨਵਰ ਦਾ ਪੁੱਠਾ ਵੇਖੋ ਕਿਤਨਾ ਚੌੜਾ ਹੈ, ਤੇ ਫਿਰ ਮਜ਼ੇ ਦੀ ਗੱਲ ਰਬੜਾ ਆ ਰਹੀਗੀ ਐ ਵੇਖ ਤੇ ਕ੍ਰਾਸ ਬ੍ਰੀਡ ਧੁੰਮਾ ਪਾ ਛੱਡਦੀ, ਹੁਣ ਵੀ ਪਾ ਦੇ ਦੇਖੋ ਨਾ ਭਾਈਆਂ ਨੂੰ ਪਤਾ ਚੱਲ ਜਾਂਦਾ ਵੀ ਕੀ ਚੀਜ਼ ਹੈ, ਅਗਰ ਗਾਂ ਦੀ ਬ੍ਰੀਡ ਤੇ ਬ੍ਰਾਹਮਣ ਫੋਕਸ ਹੋਇਆ ਗਾਂ ਦੀ ਬ੍ਰੀਡ 40 ਤੋਂ 45 ਲੀਟਰ ਵਾਲੀ ਹੈ ਜੀ ਜੀ ਕਿਉਂ ਨਹੀਂ, ਫਿਰ ਬ੍ਰਾਹਮਾ ਕਾਲ ਕਰਕੇ ਜਾਨਵਰ ਲੈਣਾ, ਇਹ ਗੱਲ ਹੈ ਜਾਨਵਰ ਗੱਲਾਂ ਨਾਲ ਸੇਲ ਨਹੀਂ ਹੁੰਦਾ ਜਾਨੀ ਭਾਈ, ਗਾਂ ਸੇਲ ਹੁੰਦੀ ਹੈ ਬ੍ਰੀਡ ਤੇ, ਬ੍ਰੀਡ ਤੇ ਫੋਕਸ। ਐ ਪਿਛਲੀ ਵਾਰ ਤੁਸੀਂ ਦੱਸਿਆ ਇਹ ਗੱਲ, ਇਹਨੀ ਗੱਲ ਇਹ ਗੱਲ ਹੋਈ ਵੀ ਆਈ, ਮੇਰੀ ਗੱਲ ਤੇ ਭਰਾ ਗਾਂ ਨਾ ਲੈਣ, ਬ੍ਰਾਹਮਣ ਦਾ ਹੱਕ ਹੈ ਗਾਂ ਦੀ ਪਛਾਣ ਕਰਨੀ, ਗਾਂ ਵੇਖਣੀ ਕਰਕੇ, ਗਾਂ ਵੇਖਣੀ ਉਹਦਾ ਲੈਗ ਸਕੋਰ ਵੇਖਣਾ, ਮਾਸ਼ਾਅੱਲਾ ਉਹਦੀ ਅਡਰ ਚ ਵੇਨਾ ਵੇਖਣੀ, ਐ ਐ ਬੱਕੀ ਹਮੇਸ਼ਾ ਖਾਲੀ ਹੁੰਦੀ ਵੇਖੋ, ਕੋਈ ਹੱਡੀ ਨਜ਼ਰ ਨਹੀਂ ਆ ਰਹੀ ਗਾਂ ਦੀ, ਪਰ ਟੋ ਇਹਦਾ ਲੈਣ ਕੈਮਰਾ ਤੋਰੀ ਖਾ ਬਲਾਈ ਗਾਂ ਜਦੋਂ ਤਿਆਰ ਹੋਈ ਨਾ, ਹਕੀਕਤ ਵਾਲੀ ਗੱਲ ਹੈ ਕਿ ਗਾਂ ਜਿਹੜੀ ਕਿ ਨਾ ਲੱਤਾਂ ਜਿਹੜੀ ਨਾ ਉਹ ਖੋਲ ਕੇ ਰੱਖ ਸੀਗੀ 2-2 ਫੁੱਟ ਐਂਡ ਜੇ ਇਤਨਾ ਮਾਸ਼ਾਅੱਲਾ ਜੀ ਕਰਨ ਵਾਲੀ ਚੀਜ਼ ਆ ਆਈ ਸਾਬ ਆਦੇ ਲੱਤਾਂ ਖੋਲ ਕੇ ਨਾ ਟੁਰੇ ਤਾਂ ਫਿਰ ਦੱਸਣਾ, ਵੱਡਾ ਜਾਨਵਰ ਮਾਸ਼ਾਅੱਲਾ ਹੈਵੀ ਵੇਟ ਕੈਟਾਗਰੀ ਆਖਰੀ ਰਹਿ ਵੀਡੀਓ ਦਾ, ਵੀਡੀਓ ਕਿਵੇਂ ਲੱਗਦੀ ਕੋਈ ਜ਼ਰੂਰ ਦੱਸਿਓ, ਮੈਂ ਕੋਈ ਨਹੀਂ ਦੱਸਣਾ ਕਿ ਬਕੌਲ ਮਾਲਕਾਂ ਦੇ ਜਿਹੜੀ ਮੇਰੇ ਨਾਲ ਮਾਲਕਾਂ ਗੱਲ ਕੀਤੀ ਹੈ ਨਾ, ਮੈਨ ਗਾਂ ਦੀ ਬ੍ਰੀਡ ਤਾਂ ਲੱਗ ਰਿਹਾ ਕਿ ਗਾਂ ਫਸਟ ਟਾਈਮ ਦੁੱਧ ਕੱਢਦੀ ਰਹੀ 36 ਲੀਟਰ 36 ਲੀਟਰ ਔਰ ਐ ਠੀਕ ਹੈ ਜੇ ਨਹੀਂ ਸਭ ਗੱਲ ਕਰਦੇ, ਇੱਕ ਮਿੰਟ ਵੇਖੇ ਨਾ ਇਹ ਐ ਚੁੜਾਈ ਮੁਕੰਮਲ ਵੇਖਣੀ ਹੈ, ਵਾਹ ਜੀ ਵਾਹ, ਗਾਂ ਦਾ ਗੁੱਲਾ ਵੇਖਣਾ, ਮੁੱਠ ਵਾਲਾ ਛੋਟਾ ਹੈ, ਕਾਲਾ ਸ਼ਾਹ ਤੇ ਫਿਰ ਮੁੱਠ ਵਾਲਾ, ਮਾਸ਼ਾਅੱਲਾ ਸੋਹਣੀ ਚੀਜ਼ ਬ੍ਰਾਹਮਣ ਨੇ ਵੀਡੀਓ ਵੇਖਦੇ ਕਹਿਣ ਗੁਜਰਾਤ ਤੋਂ ਕਾਲ ਕੀਤੀ ਹੈ, ਅਸੀਂ ਰਵਾਨਾ ਹੋਣ ਲੱਗੇ ਹਾਂ ਗਾਂ ਸੇਲ ਨਹੀਂ ਕਰਨੀ, ਹਕੀਕਤ ਵਾਲੀ ਗੱਲ ਜਿਸ ਟਾਈਮ ਮੌਕੇ ਤੱਕ ਉਹਨੇ ਗਾਂ ਸੇਲ ਵੇਖੀ ਹੈ ਨਾ, ਮੈਂ ਸ਼ੋਅ ਨਹੀਂ ਕਰਨਾ ਚਾਹੁੰਦਾ, ਇਹ ਅੱਲਾਹ ਪਾਕ ਨੂੰ ਪਤਾ ਜਾਂ ਮੈਨੂੰ ਪਤਾ ਕਿ ਉਹ ਕੀ ਦੇ ਗਏ ਜਾਂ ਕਿਸ ਤਰ੍ਹਾਂ ਗਾਂ ਲੈ ਗਏ,
ਅੱਲਾ ਪਾਕ ਨਸੀਬ ਕਰੇ ਮੇਰੇ ਭਰਾਵਾਂ ਦੀ। ਆਮੀਨ। ਰਾਤੀ ਵੀ ਮੈਸੇਜ ਕੀਤੇ ਨਾ, ਰਾਤੀ ਵੀ ਮੈਸੇਜ ਕੀਤੇ ਨਾ, ਗਾਂ ਜਦੋਂ ਗਈ ਹੈ ਨਾ ਤੇ ਗਾਂ ਲੈ ਗਏ ਨਾ ਦੋਸਤਾਂ ਯਾਰਾਂ ਨੇ, ਗਾਂ ਵੇਖੀਏ। ਉਹਨਾਂ ਕਿਹਾ ਵੀ ਇੱਕ ਦਾਣਾ ਸਾਨੂੰ ਹੋਰ ਚਾਹੀਦਾ। ਜ਼ਿੰਦਾਬਾਦ, ਇੰਜ ਦੀਆਂ ਚੀਜ਼ਾਂ ਹੁੰਦੀਆਂ ਨੇ ਮਾਸ਼ਾ ਅੱਲਾ। ਫਿਰ ਆਈ ਸਾਹਿਬ ਦਾਣਾ ਤੇ ਲਿਆਂਦਾ, ਉਹਦੇ ਤੋਂ ਵੀ ਵਾਅਦਾ ਦੇਖੇ ਇਨਸ਼ਾ ਅੱਲਾ। ਅੱਜ ਗੱਲ ਕੀ ਆ ਜੀ ਸਭ ਤਰਿਆ ਵਾਲੀ ਬੰਦੇ ਪਤਾ ਕੀ, ਜਿਸ ਭਰਾ ਵੀ ਕਾਲ ਕੀਤੀ ਨਾ ਗਾਂ ਸ਼ੌਕ ਨਾਲ ਦੇਣਾ ਦਾ, ਮੁਹੱਬਤ ਨਾਲ, ਮੁਹੱਬਤ ਨਾਲ ਦੇਵਾਂ ਦਾ ਇਨਸ਼ਾ ਅੱਲਾ। ਲੋ ਇਹਦਾ ਤੋਂ ਆਈ ਸਾਹਿਬ ਦੇ ਬਕੋਲ ਕੇ ਬੈੜੇ ਬਾਲੀ ਵਾਧੂ ਮਾਸ਼ਾ ਅੱਲਾ ਜੀ। ਕੁਆਲਿਟੀ ਦੇ ਵਿੱਚ ਪੂਰੀ ਹੈ, ਕੋਈ ਕਿਸੇ ਕਿਸਮ ਦੀ ਮੇਮ ਮੇਖ ਨਹੀਂ, ਚਾਰੇ ਥਣ ਕਲੀਅਰ ਅਜੇ ਕੱਚੀ ਹੈ। ਅਗਲੀ ਵੀਡੀਓ ਤੱਕ ਰਹੀ ਤੇ ਇਨਸ਼ਾਅੱਲਾ ਰੇਟ ਵੀ ਲੱਗ ਜਾਏਗਾ, ਲੇਕਿਨ ਮੈਨੂੰ ਉਮੀਦ ਕਿ ਅਗਲੀ ਵੀਡੀਓ ਤੱਕ ਕੋਈ ਬਰਾਜ ਨੂੰ ਖਲੋਣ ਦੇਗਾ ਐਂ ਦੇ ਨਦਾਣੇ ਨੂੰ। ਬਾਕੀ ਮੌਕੇ ਤੱਕ ਚੈੱਕ ਕਰਕੇ ਸਲਿਆ ਕਰਕੇ ਜਾ ਸਕਦੇ ਹੋ। ਡੱਕੀ ਇੱਕ ਵਾਰੀ ਡੱਕ ਕੇ, ਡੱਕ ਕੇ ਰੋਕ ਲੈ ਯਾਰ, ਰੋਕ ਪਿੱਛੇ ਜੇ ਮੇਰੇ ਪੁੱਤ। ਇਹ ਗਾਂ ਦਾ ਫੇਸ ਵਿਖਾਣਾ ਬਰਾ ਨਾ ਪੂਰਾ ਹੀ ਰਹਿ ਆਈ ਸਮਝ, ਇੰਪੋਰਟਡ ਫੇਸ ਨਾਲ ਯਾਰ। ਇੱਥੇ ਪੈਸੇ ਪੂਰੇ ਹੋ ਜਾਂਦੇ ਨੇ ਆਈ ਸਮਝ, ਕਿਉਂ ਨਹੀਂ ਜੀ, ਕਿਉਂ ਨਹੀਂ, ਚੀਜ਼ਾਂ ਨੇ ਲੱਭਦੀਆਂ ਪੈਸੇ ਨਾਲ, ਜਿਹਦੇ ਲੱਭਦੇ ਮੁਕੱਦਰ ਨਾਲ, ਨਸੀਬ ਨਾਲ, ਦੋਵਾਂ ਯਾਦ ਰੱਖਿਆ ਕੁਛ ਨਹੀਂ। ਦਿਲ ਕਰਦਾ ਬੰਦਾ ਗਾਂ ਨਾਲ ਪਿਆਰ ਕਰੇ, ਔਰ ਬੜਾ ਸਾਊ ਅਸੀਲ ਜਾਨਵਰ, ਬੜੇ ਗਾੜੀ ਜਾਨਵਰ ਇੰਜ ਦੇ ਲੱਭਦੇ ਨੇ। ਦੋਵਾਂ ਯਾਦ ਰੱਖਿਓ ਜੀ, ਆਈ ਸਾਹਿਬ ਪਾਕਿਸਤਾਨ ਜ਼ਿੰਦਾਬਾਦ।